अस्सलाम वालेकुम वालेकुम सलाम जी। जी। भाई फीकू एसी वाला गल कर रहे जी। हाँ जी, ठीकू सिंह ने गल कर दे भाई। जी भाजी की हाल चाल है थोड़ा? अगे नो फर्क है, हुण दवाई चेंज कीती है, हुक्म करो तुसी। भाजी बंदे एक ने थोड़े दोस्त ने ना नंबर दिता सी थोड़ा। मेहरबानी, हाँ जी, ते है टाइम टूम अपने कोई? हुक्म करो। टाइम कहदा मैं हड़वाना, टाइम दसो की है, की करना तुसी, गल दसो, कम दसो की तुहानू। अपने एसी है जी, उन्हां दी सर्विस होने वाली है भाई जी। तो भाजी कर देंगे, कोई रौला नहीं। एसी लगे केड़े आ? एसी भाजी अपने लगे आ, बहुत कदीम पुराने जमाने दे, बड़े जापानी जे एसी है, बड़े लाडले जे। लाडले बेटा, ठीक है जी। हां जी, ते वो बड़े सांभ सांभ के रखे आ, ते वो पहला दो को वारी ना करवाई है उन्हां दी सर्विस, ते अच्छा बंदियां नूं जी, समझ जी नहीं आई इहदे विच। भाजी घरे लगे कितने? हाँ जी, ये घर दे विच ही आ, जरा साडा ना हैगा बाबे दादियां दा पुराना, पुराने दौर दा घर हैगा माशाल्लाह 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 जी। अच्छा जी, आ। हाँ जी, वो बुजुर्गां दियां यादां भी होनियां चाहीदियां ना विच जी। हाँ जी, हाँ जी, बिल्कुल जी, ज्यादा संभाल के रखनी चाहिए पुत। तो ठीक है, सही गल। हाँ जी ठीक हाँ है जी। जी, तो एसी कर देंगे जी, एसी कोई रौला नहीं। वो थोड़ा जा मसला थोड़ा जा ये है भी पहला दो क बंदे बुलाए सीगे जी, हाँ जी, ते वो भाई जी उन्हां को काम सूत नहीं आया, ठीक नहीं करके गए वो। काम सूत नहीं है यार, ये किदा हो सकता? तू बस काम कर देंगे, तू एसी है ना जेड़े, वो बहुत अच्छे वाले हैगे है, ते उन्हां वास्ते, अच्छा उन्हां जी। सही करने वास्ते कोई चंगा मिस्त्री चाहिदा। नहीं भाई, तो गुस्सा ना करी मेरा वीरा, तेरा तो इसी अरशां तो लखे। हाँ नहीं, वो अरशां वाली गल तो कोई नहीं है, जी, वैसे ये आप ही जरा बुजुर्गां दियां निशानियां तो बड़ियां सांभ के रखियां, ते बुजुर्ग मैं ये कितने चाहुंना, सांभ के रख लेने सी इसी दे नाल भाजी। मैं ये चाहुंना हां कि कोई चंगा बंदा हाथ लावे, अगे दो क बंदियां को सही करवाया ते ठीक नहीं होया, मेरा बड़ा दिल दुखिया जी। नहीं, दिल तो थोड़ा दुखिया भी बंदियां को ठीक कराया। चलो फिर कर देंगे, एसी का कहदा रौला, एसी का कर देंगे ठीक। तुसी मेनू ड्रेस दसो, मैं एसी आण के ठीक कर दूं, कोई रौला नहीं। एसी थोड़ा फिट हो जाएगा, थोड़े बुजुर्गों की निशानी एसी भी चिट्टे हो गए होने, हुण तां ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਸੰਭਾਲ ਕੇ ਰੱਖ ਦੇਂਗੇ ਅਸੀਂ, ਕੋਈ ਰੌਲਾ ਨਹੀਂ। ਅੱਛਾ ਭਾਜੀ, ਤੁਸੀਂ ਐਡਰੈਸ ਨੋਟ ਕਰ ਲਓ, ਹਾਂਜੀ ਹਾਂਜੀ ਤੁਸੀਂ ਸ਼ੇਖੂਪੁਰੇ ਆ ਕੇ ਨਾ ਹਾਂਜੀ ਹਾਂਜੀ ਉੱਤੋਂ ਖੱਬੇ ਹੱਥ ਹੋ ਜਾਣਾ ਜੀ ਤੁਸੀਂ। ਹਾਂ ਸ਼ੇਖੂਪੁਰੇ ਆ ਕੇ ਖੱਬੇ ਹੱਥ ਹੋ ਜਾਣਾ ਵੀ, ਸ਼ੇਖੂਪੁਰੇ ਵੀ ਖੱਬੇ ਹੱਥ, ਹੁਣ ਮੈਂ ਉੱਥੇ ਖੱਬੇ ਹੱਥ ਜੀ ਵਿਹੜੇ ਪਾਸੇ ਹੋਊਂਗਾ ਬਾ, ਜਿਹੜਾ ਖੱਬਾ ਹੱਥ ਕੀ ਵੱਢਿਆ ਹੋਇਆ ਤੁਹਾਡਾ? ਯਾਰ। ਉਹ ਭਾਈ ਤੂੰ ਕਿਵੇਂ ਦੀ ਗੱਲ ਕਰਨ ਡਿਆ? ਅੱਲਾ ਮਾਫੀ ਦੇਵੇ, ਹੱਥ ਤੇਰਾ ਵੱਢਿਆ ਜਾਵੇ, ਨਹੀਂ ਤੇ ਖੱਬੇ ਹੱਥ ਵੀ ਹੁਣ ਉੱਥੇ ਸੜਕਾਂ ਵਾ ਉੱਥੇ। ਤੁਸੀਂ ਜਦੋਂ ਲੱਥਣਾ ਨਾ ਗੱਡੀ ਤੋਂ ਉੱਥੇ ਜਿਹੜੇ ਹਾਂਜੀ ਠੀਕ ਹੈ ਜੀ। ਪਾਸੇ ਵੀ ਤੁਹਾਡਾ ਖੱਬਾ ਹੱਥ ਹੋਇਆ, ਤੁਸੀਂ ਉਹਨੂੰ ਮੁੜ ਜਾਣਾ। ਅੱਛਾ ਚਲੋ ਜੀ, ਮੁੜ ਲਿਆ ਜੀ ਹਾਂ ਫੇਰ। ਜੀ, ਉੱਥੇ ਕਿਸੇ ਬੰਦੇ ਨੂੰ ਪੁੱਛਣਾ ਵੀ ਮੈਂ ਧੁੱਪ ਸੜੀ ਜਾਣਾ। ਤੈਨੂੰ ਲਵੇ ਮੌਲਾ, ਇੱਕ ਮਿੰਟ ਮੈਨੂੰ ਪੁੱਤ ਲਿਖ ਲੈਣ ਦੇ। ਅੱਛੀ ਆ ਡੈਰੀ ਫੜਾ ਮੇਰੀ ਇੱਕ ਵਾਰੀ, ਆ ਲਿਖ ਲਵਾਂ ਹਾਂ ਕੀ ਜੀ, ਐਡਰੈਸ ਦੱਸੀ ਜਾਂਦਾ। ਦੇਖੋ ਅੱਛਾ ਜੀ, ਦੇਖੋ ਜੀ, ਇੱਕ ਮਸਰੂਫ ਬੰਦੇ ਆ। ਆ ਜ਼ਾਹਰੀ ਗੱਲ, ਕੋਈ ਕੰਮ ਬਹੁਤ ਜ਼ਿਆਦਾ ਹੁੰਦਾ ਸਾਡੇ ਕੋਲ। ਅੱਛਾ ਜੀ, ਧੁੱਪ ਸੜੀ, ਇਹ ਧੁੱਪ ਸੜੀ ਵੀ ਛਾਂ ਵਾਲੀ ਥਾਂ ਨਹੀਂ ਹੈ ਤੁਹਾਡੇ ਉੱਥੇ ਕਿਤੇ? ਨਹੀਂ, ਛਾਂ ਤਾਂ ਹੈ ਨਹੀਂ ਕਿ, ਤਾਂ ਹੀ ਤਾਂ ਏਸੀ ਲਵਾਏ ਆ। ਅੱਛਾ, ਚਲੋ ਠੀਕ, ਮਾਸ਼ਾਅੱਲਾ ਜੀ ਮਾਸ਼ਾਅੱਲਾ, ਅੱਲਾ ਤੁਹਾਨੂੰ ਬਹੁਤਾ ਦੇਵੇ। ਅੱਛਾ ਅੱਗੇ ਜੀ, ਅੱਛਾ, ਉਹ ਗੱਲ ਥੋੜੀ ਜੀ ਤੁਹਾਡੇ ਨਾਲ ਇਹ ਸ਼ੇਅਰ ਕਰਨੀ ਸੀ ਵੀ ਬੰਦੇ ਤੁਸੀਂ ਮਾਸ਼ਾਅੱਲਾ ਸਮਝਦਾਰ ਲੱਗਦੇ ਆ, ਉਹ ਅਲਹਮਦੁਲਿਲਾ ਕਹਿੰਦੇ ਜੀ, ਉਹ ਅਸਲ 'ਚ ਪੁਰਾਣੇ ਕਮਰੇ ਆ ਨਾ ਤੇ ਪੁਰਾਣੀ ਏਸੀ ਆ, ਠੀਕ ਹੈ ਜੀ। ਉਹ ਜਿੱਥੇ ਪਾਣੀ ਨਿਕਲਣੇ ਵਾਲਾ ਪੈਪ ਹੁੰਦਾ ਨਾ ਜੀ ਉਹਨਾਂ ਦਾ। ਹਾਂਜੀ ਹਾਂਜੀ, ਆਊਟ ਵਾਲਾ ਪੈਪ ਕਹਿੰਦੇ ਉਹਨੂੰ। ਹਾਂਜੀ ਹਾਂਜੀ, ਉੱਥੇ ਨਾ ਖੁੱਡਾਂ ਹੈਗੀਆਂ ਚੂਹਿਆਂ ਦੀਆਂ ਤੇ ਸੱਪਾਂ ਦੀਆਂ। ਉੱਤੇ ਰੱਬ ਭਲਾ ਹੋ ਜਾਵੇ, ਤੈਨੂੰ ਲਵੇ ਮੌਲਾ। ਅੱਛਾ ਜੀ ਠੀਕ ਹੈ ਜੀ, ਹਾਂਜੀ, ਅੱਗੇ। ਤੇ ਉਹ ਦੋ ਕੁ ਵਾਰੀ ਬੰਦੇ ਆਏ ਆ, ਸਹੀ ਤਾਂ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਲੇਕਿਨ ਉਹਨਾਂ ਦੇ ਉਹ ਲੱਗ ਗਿਆ ਭਾਈ, ਸੱਪ ਸੂਪ। ਉਹ ਭਾਈ ਇੱਕ ਮਿੰਟ, ਹੈਲੋ। ਉਹ ਭਾਈ ਗੱਲ ਸੁਣ, ਹਾਂਜੀ ਹਾਂਜੀ, ਮੈਂ ਵੀਰੇ ਈਸੀ ਠੀਕ ਕਰਨ ਵਾਲਾ ਵਾਂ, ਹਾਂਜੀ, ਏਸੀ ਠੀਕ ਕਰਦਾ ਵਾ। ਆ ਸੱਪ ਸੂਪ ਤੇ ਆਹ ਤੇ ਦੋ ਬੰਦੇ ਆ ਗਏ ਸਾਡੇ, ਸੱਪ ਸੂਪ ਕੋ ਗੱਲ ਬੰਦਿਆਂ ਲਈ ਕਰ ਭਾਜੀ ਤੁਸੀਂ ਕੰਮ ਨਹੀਂ ਕਰਨਾ, ਵੀ, ਪੈਸੇ ਕੰਮ ਨਹੀਂ ਤਾਂ ਕਰਨਾ। ਲੈਣੇ। ਅੱਛਾ ਨਹੀਂ, ਏਸੀ ਠੀਕ ਕਰਨਾ ਹੈ ਬੰਦੇ ਤੇ, ਫੇਰ ਉਹ ਖੁੱਡਾਂ ਜੋ ਕੀ ਸੱਪ ਲੜ ਗਏ ਉਹਨਾਂ ਦੇ? ਹਾਂਜੀ, ਸੱਪ ਲੜ ਗਿਆ ਉਹਨਾਂ ਦੇ, ਦਵਾਈ ਦੁਈ ਦਵਾਈ ਆ, ਹੁਣ ਬੰਦੇ ਇੱਕ ਤਾਂ ਮਰ ਗਿਆ ਸੀ ਤੇ ਇੱਕ ਬਚ ਗਿਆ, ਤੇਰਾ ਭਲਾ ਹੋ ਤੇ ਜਾਵੇ, ਮੈਂ ਕਿਹਾ ਹੁਣ ਤੈਨੂੰ ਲਵੇ ਚਲੋ ਮੌਲਾ। ਤੁਹਾਨੂੰ ਬੁਲਾਇਆ ਆ, ਚਲੋ ਦਰਜਣ ਆਪਣਾ ਜੋੜੀ ਪੂਰੀ ਹੋ ਜਾਏਗੀ। ਉਹ ਭਾਈ, ਉਹ ਤੇਰੇ ਛੋਟੇ ਮੂੰਹ ਇਹੋ ਜਿਹੇ ਕਿਹੋ ਜਿਹੀਆਂ ਗੱਲਾਂ ਕਰਨ ਡਿਆ ਤੂੰ?
ਜੋੜੀ ਪੂਰੀ ਹੋ ਜਾਏਗੀ। ਉਹ ਮੇਰੇ ਤਾਂ ਨਿਆਣੇ ਨਿੱਕੇ ਨਿੱਕੇ, ਮੈਂ ਤਾਂ ਰੋਜ਼ ਹੀ ਕਮਾਉਣ ਵਾਸਤੇ ਨਿਕਲਦਾ, ਤੂੰ ਸਾਨੂੰ ਸੱਪਾਂ ਦੀਆਂ ਖੁੱਡਾਂ ਦੇ ਉੱਤੇ ਪਾਉਣ ਡਿਆ ਯਾਰ, ਕੈਸਾ ਯਾਰ ਤੂੰ ਗੱਲ ਕਰਨ ਡਿਆ ਯਾਰ, ਤੂੰ ਸੱਪਾਂ ਦੀਆਂ ਖੁੱਡਾਂ ਤੇ ਅੱਲਾ ਦਾ ਬੰਦਿਆ ਤੂੰ। ਭਾਜੀ ਗੱਲ ਤਾਂ ਅਸੀਂ ਨੀ ਕਰਨਾ ਏਸੀਆਂ ਦਾ ਕੰਮ ਬਈ, ਕਿਸੇ ਕੋਲੋਂ ਮਰਜ਼ੀ ਕਰਾ ਲਓ, ਫੋਨ ਬੰਦ ਕਰਨ ਵਾਲੇ ਤੂੰ, ਅਸੀਂ ਨੀ ਕਰਦੇ ਏਸੀਆਂ ਉਸੀਆਂ ਦਾ ਕੰਮ ਭਾਈ। ਲੈ ਭਾਈ ਗੱਲ ਤਾਂ ਸੁਣ ਚਾਚਾ, ਤੂੰ ਪੈਸੇ ਲੈਣੇ ਤੂੰ ਅੱਲਾ ਵਾਸਤੇ ਕੰਮ ਕਰਨਾ ਯਾਰ। ਉਹ ਯਾਰ ਪੈਸੇ ਲੈਣੇ ਹੁਣ, ਪੈਸੇ ਮੇਰੀ ਕਬਰ ਤੇ ਪਾ ਦੀ ਪੁੱਤ, ਅਸਲ ਚ ਅੱਲਾ ਤੇਰਾ ਭਲਾ ਕਰੇ, ਫੁੱਲ ਲੈ ਆਈ ਉੱਥੇ 2 ਕਿਲੋ, ਉਹ ਮੇਰੀ ਕਬਰ ਦੇ ਉੱਤੇ ਸਿੱਟ ਜੀ। ਅਸਲ ਚ ਗੱਲ ਇਦਾਂ ਨੇ, ਮੇਰਾ ਵੀਰ ਮੇਰੀ ਗੱਲ ਸੁਣ ਭਾਈ, ਗੁੱਸਾ ਨਾ ਕਰ, ਮੈਨੂੰ ਜਿਹੜੇ ਬੰਦੇ ਨੇ ਤੇਰਾ ਨੰਬਰ ਦਿੱਤਾ ਨਾ ਚਾਚਾ, ਹਾਂਜੀ, ਉਹਨੇ ਦੱਸਿਆ ਸੀ, ਉਹ ਕਹਿੰਦਾ ਵੀ ਉਹ ਸੱਪਾਂ ਸੁੱਪਾਂ ਦਾ ਮਾਸਟਰ ਆ, ਉਹ ਭਾਈ ਦਾ ਮੂੰਹ ਹੀ ਬੀਨ ਵਰਗਾ ਸੱਪ ਦੀ। ਓਏ ਕਾਕਾ ਤਮੀਜ਼ ਦੇ ਦਾਇਰੇ ਚ ਰਹਿ ਕੇ ਗੱਲ ਕਰ, ਸੱਪਾਂ ਵਰਗਾ ਤੂੰ, ਉਹਦਾ ਵੀ ਬੇੜਾ ਗਰਕ ਹੋਵੇ ਜਿਹਨੇ ਤੈਨੂੰ ਨੰਬਰ ਦਿੱਤਾ, ਉਹ ਮੇਰੇ ਨਿੱਕੇ ਨਿੱਕੇ ਨਿਆਣੇ ਆ, ਕਿਉਂ ਮੇਰਾ ਮੂੰਹ ਬੀਣ ਵਰਗਾ ਤੇਰੇ ਦੇਰ ਫੁੜੇ ਮੂੰਹ ਪੈ ਜਿਹੀਆਂ ਗੱਲਾਂ ਕਰਨ ਡਿਆ ਯਾਰ ਭਾਈ ਤੂੰ। ਮੈਂ ਆਪਦੇ ਬੱਚਿਆਂ ਦੀ ਰੋਜ਼ ਹੀ ਕਮਾਉਣਾ, ਤੂੰ ਮੈਨੂੰ ਕਦੀ ਸੱਪ ਦੀ ਖੁੱਡ ਦੇ ਵਿੱਚ ਵਾੜ ਦੇਣਾ, ਤੂੰ ਕਦੀ ਮੈਨੂੰ ਬੀਣ ਵਰਗਾ ਬਣਾ ਦੇਣਾ ਯਾਰ, ਉਹ ਭਾਈ ਮੈਂ ਨਹੀਂ ਕਰਨਾ ਕੰਮ ਭਾਈ, ਜਿਹਨੂੰ ਮਰਜ਼ੀ ਆਪਦੇ ਪੈਸੇ ਪੂਹੇ ਦੇ ਲਈ ਭਾਈ। ਗੱਲ ਤਾਂ ਸੁਣ ਯੂਜੀ, ਗੱਲ ਤਾਂ ਸੁਣ, ਤੈਨੂੰ ਰੋਜ਼ ਹੀ ਦੇ ਕੇ ਤੋਰਾਂਗੇ। ਉਹ ਵੀਰੇ ਤੂੰ ਮੇਰੀ ਲਾਸ਼ ਤੋਰੇਗਾ ਉੱਥੋਂ? ਚਲੋ ਨਾਲ ਲਾਸ਼ ਤੇਰੀ, ਜੇ ਉਹ ਆਪਣਾ ਮਰ ਵੀ ਗਿਆ ਨਾ ਤੂੰ ਇੱਥੇ ਚਾਚਾ, ਤੈਨੂੰ ਨਵਾ ਧਵਾ ਕੇ ਬੜੇ ਸੋਹਣੇ ਤਰੀਕੇ ਨਾਲ ਇੱਥੋਂ ਤੋਰਾਂਗੇ, ਰਵਾਨਾ ਕਰਾਂਗੇ। ਮੂੰਹ ਬੰਦ ਰੱਖ ਓਏ, ਆਪਦਾ ਮੂੰਹ ਬੰਦ ਰੱਖੋ ਭਾਈ, ਤੈਨੂੰ ਖੁਦਾ ਦਾ ਨਾਂ ਹੀ, ਉਹ ਕੀ ਹੋ ਗਿਆ ਤੈਨੂੰ ਯਾਰ, ਕਿਹੋ ਜਿਹੀਆਂ ਤੂੰ ਗੱਲਾਂ ਕਰਨ ਡਿਆ ਭਾਈ? ਉਹ ਮੇਰੇ ਨਿੱਕੇ ਨਿੱਕੇ ਨਿਆਣੇ ਕਹਿੰਦਾ ਤੈਨੂੰ ਨਵਾ ਧਵਾ ਕੇ ਤੋਰਾਂਗੇ, ਤੂੰ ਤੂੰ ਨੂੰ ਆਇਆ ਧਵਾਇਆ ਜਾਵੇ, ਤੂੰ ਮਸੀਦ ਵਾਲੇ ਫੱਟੇ ਤੇ ਪਾਵੇਂ, ਤੂੰ ਮਰੇ ਉਸੇ ਸੱਪ ਦੀ ਖੁੱਡ ਚ, ਸਾਨੂੰ ਕਾਹਦੋਂ ਕਹਿਣ ਡਿਆ ਤੂੰ? ਕੈਸਾ ਆਦਮੀ ਯਾਰ ਤੈਨੂੰ, ਲਵੇ ਮੌਲਾ ਤੈਨੂੰ ਭਾਈ। ਅਸਲ ਚ ਏਸੀ ਮੈਂ ਮਰ ਵੀ ਜਾਂਦਾ, ਮੈਂ ਠੀਕ ਵੀ ਕਰ ਲੈਂਦਾ ਜੇ ਮੈਨੂੰ ਠੀਕ ਕਰਨਾ ਹੁੰਦਾ ਹੁੰਦਾ, ਮੈਂ ਤਾਂ ਚਲੋ ਕਰਨਾ ਬੰਦਾ ਸਮਝ ਕੇ ਤੈਨੂੰ ਕਾਲ ਕੀਤੀ ਆ, ਤੂੰ ਭਾਈ ਅੱਗੋਂ ਆਪ ਹੀ ਡਰ ਗਿਆ ਯਾਰ। ਉਹ ਡਰਨ ਵਾਲੀ ਗੱਲ, ਤੂੰ ਇੱਕ ਬੰਦਾ ਮਰਵਾਤਾ, ਇੱਕ ਹਸਪਤਾਲ ਚ ਪਿਆ, ਉੱਥੇ ਸੱਪ ਦੀਆਂ ਕੁੱਡਾਂ ਕੁਖਰਾ ਦਾ ਨਾ ਹੀ, ਉਹ ਯਾਰ ਕੁੱਝ ਕੈਸੀ ਗੱਲ ਕਹ ਭਾਈ, ਮੈਂ ਨੀ ਕਰਨੇ ਏਸੀ ਭਾਈ, ਮੈਨੂੰ ਤਾਂ ਕੰਮ ਹੀ ਨੀ ਆਉਂਦਾ ਏਸੀਆਂ ਦਾ। ਇੰਜ ਕਰ, ਉੱਥੇ ਆਸ਼ਕੀਆਂ ਦੇ ਮੈਂ ਨਾ ਪੈਪ ਲਿਆ ਦੂੰਗਾ ਮੈਂ ਤੁਹਾਨੂੰ ਵਾਹਵਾ ਸਾਰੇ, ਜਦੋਂ ਮੈਂ ਏਸੀ ਠੀਕ ਕਰਨ ਲੱਗਾ ਨਾ, ਤੇ ਜਦੋਂ ਮੈਂ ਮਰ ਗਿਆ ਉਹਦੇ ਉੱਤੇ ਮੇਰੀ ਲਾਸ਼ ਪਾ ਦਈਓ। ਕੈਸੀ ਗੱਲ ਕਰਨ ਡਿਆ ਯਾਰ ਭਾਜੀ, ਵੈਸੇ ਤੁਹਾਡੀ ਆਵਾਜ਼ ਤੋਂ ਮੈਨੂੰ ਅੰਦਾਜ਼ਾ ਹੋ ਰਿਹਾ ਸੱਪ ਦੀ ਖੁੱਡ ਵਰਗਾ ਤੁਹਾਡਾ ਮੂੰਹ ਆ, ਤੁਸੀਂ ਮੰਨਦੇ ਨਹੀਂ ਮੇਰੀ ਗੱਲ? ਕਾਕਾ ਤਮੀਜ਼ ਦੇ ਦਾਇਰੇ ਚ ਰਹਿ ਕੇ ਗੱਲ ਕਰ, ਤੂੰ ਕੁਛ ਗਲਤ ਬੋਲਣ ਡਿਆ ਤੂੰ, ਅਸੀਂ ਏਸੀਆਂ ਦਾ ਕੰਮ ਕਰਦੇ ਆ, ਤੂੰ ਬੋਲਣ ਕਿੱਥੋਂ ਡਿਆ? ਤੈਨੂੰ ਨੰਬਰ ਕਿਹੜੇ ਨੇ ਦਿੱਤਾ ਮੈਨੂੰ, ਬੰਦਾ ਦੱਸ ਕਿਹੜੇ ਬੰਦੇ ਨੇ ਨੰਬਰ ਦਿੱਤਾ ਤੈਨੂੰ ਮੇਰਾ? ਯਾਰ ਨੰਬਰ ਜਿਹਨੇ ਵੀ ਦਿੱਤਾ, ਨੰਬਰ ਬਿਲਕੁਲ ਠੀਕ ਮਿਲਾਇਆ, ਮੈਂ ਨੰਬਰ ਗਲਤ ਨੀ ਮਿਲਾਇਆ ਬੰਦਾ, ਤੂੰ ਏਸੀਆਂ ਦਾ ਕੰਮ ਕਰਦਾ, ਮੈਂ ਤਾਂ ਮਿਲਾਇਆ ਕਿ ਚਲੋ ਸਿਆਣਾ ਬਿਆਣਾ ਬੰਦਾ ਆ, ਕੋਈ ਚਲੋ ਸੱਪ ਲੜ ਲੁੜ ਵੀ ਗਿਆ ਤੇ ਕੋਈ ਐਸੀ ਗੱਲ ਨੀ, ਦਵਾਈ ਵੀ ਖਵਾ ਲਵਾਂਗੇ, ਤੂੰ ਆਪਣਾ ਬੰਦਾ। ਜਿਵੇਂ ਉਹ ਪੁੱਤ ਸੱਪ ਲੜ ਗਿਆ ਮੇਰੇ, ਕੋਈ ਗੱਲ ਨੀ, ਲੈ ਅੱਧ ਨੂੰ ਮੌਲਾ ਖੁਸ਼ ਰੱਖੇ, ਇਹ ਜੇ ਨੂੰ ਬੜੀ ਗੱਲ ਆ ਵੀ ਮੇਰੇ ਸੱਪ ਲੜ ਗਿਆ, ਲੈ ਤੇਰੇ ਲੜੇ ਸੱਪ, ਮੇਰੇ ਕੋਲ ਲੜੇ ਸੱਪ ਜੀ ਚਾਚਾ, ਜਦੋਂ ਠੀਕ ਤੂੰ ਕਰਨਾ ਏਸੀ ਸੱਪ ਤੇਰੇ ਲੜਨਾ, ਮੈਂ ਤਾਂ ਪਿੱਛੇ ਖਲੋਤਾ ਹੋਣਾ ਤੇਰੇ ਉੱਤੇ। ਨਹੀਂ ਤੁਸੀਂ ਪੁਰਾਣੇ ਬਜ਼ੁਰਗਾਂ ਦੇ ਵੇਲੇ ਦੇ ਜਿਹੜੇ ਤੁਸੀਂ ਏਸੀ ਰੱਖੇ ਹੋਏ ਉੱਥੇ ਕੁੱਡਾਂ ਨੀ ਬੰਦ ਕਰਵਾਈਆਂ ਤੁਸੀਂ, ਅੱਲਾ ਦੇ ਉਹ ਬੰਦੇ ਹੋ, ਏਸੀ ਤੁਸੀਂ ਉਦੋਂ ਲਵਾ ਕੇ ਨਵੇਂ ਮਾਡਲ ਦੇ ਲਵਾਉਂਦੇ, ਖੁੱਡਾਂ ਦੇ ਵਿੱਚ ਏਸੀ ਲਵਾਏ ਪਏ ਤੁਹਾਡੇ ਸੱਪ ਉੱਤੇ, ਵੀ ਸੱਪ ਕੂਲਿੰਗ ਲੈਂਦੇ ਆ ਉੱਥੇ? ਗੱਲ ਸੁਣ ਭਾਜੀ ਮੇਰੀ, ਤੂੰ ਏਸੀ ਕਰਨੇ ਆ ਸਹੀ ਕਰ, ਤੂੰ ਅੱਗੋਂ ਗੱਲਾਂ ਨਾ ਸਾਡੇ ਬਜ਼ੁਰਗਾਂ ਦੇ ਬਾਰੇ ਕੋਈ ਗੱਲ ਨੀ ਕਰਨੀ। ਉਹ ਭਾਈ ਉਹ ਤੂੰ ਮੈਨੂੰ ਮਾਰੀ ਜਾਂਦਾ, ਉਹ ਮੈਨੂੰ ਆਪਦੇ ਬਜ਼ੁਰਗਾਂ ਕੋਲੇ ਘੱਲੀ ਜਾਂਦਾ, ਮੈਂ ਤੇਰਾ ਬਜ਼ੁਰਗ ਆ? ਉਹ ਅੱਲਾ ਦੇ ਬੰਦਿਆ, ਤੂੰ ਬਜ਼ੁਰਗਾਂ ਕੋਲ ਜਾਏਗਾ, ਕੋਈ ਹਾਲ ਹਵਾਲ ਪੁੱਛ ਆਏਗਾ ਉਹਨਾਂ ਦਾ? ਉਹ ਹਾਲ ਹਵਾਲ ਤੂੰ ਪੁੱਛ, ਤੂੰ ਮਰ। ਅੱਛਾ ਚਲੋ ਠੀਕ ਆ, ਬਾਹਰ ਦਰਵਾਜ਼ੇ ਤੇ ਕੋਈ ਆਇਆ ਨਾ, ਜਰਾ ਗੱਲ ਸੁਣ ਲਵਾਂ ਹੈ।